ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇੱਕ ਵਾਰੀ ਫਿਰ ਪਹੁੰਚੇ ਹਾਂ ਮੁੰਡੇ, ਕਹਿੰਦੇ ਪਾਣੀ ਦੇ ਕਿਨਾਰੇ ਮੇਰੇ ਵੀਰਿਓ। ਦੇਖੋ ਦਿਖਾਉਂਦੇ ਹਾਂ ਚੰਗੀ ਤਰ੍ਹਾਂ, ਬਾਅਦ 'ਚ ਜਾ ਕੇ ਦਿਖਾਵਾਂਗੇ। ਹਜੇ ਸਾਡੇ ਨਾਲ ਕੌਣ ਕੌਣ ਹੈ ਤੁਹਾਨੂੰ ਇਹ ਦਿਖਾਉਂਦੇ ਹਾਂ। ਸਾਹਿਬ ਭਰਾ ਨਵੀਂ ਬਾਈ, ਤੁਸੀਂ ਜਾਣਦੇ ਹੋ ਜਗ੍ਹਾ ਲਈ, ਅਸੀਂ ਅਣਜਾਣ ਪਰ ਅਸੀਂ ਚੱਲੇ ਹਾਂ ਹੁਣ ਵੀਰਿਓ। ਅਸੀਂ ਰਸਤਾ ਕੱਟਣਾ ਚਾਹੁੰਦੇ ਹਾਂ ਪਰ ਦੁਸ਼ਮਣ ਬਹੁਤ ਨੇ, ਦੁਸ਼ਮਣ ਬਹੁਤ ਹੀ ਜ਼ਿਆਦਾ। ਸਾਹਿਬ ਭਰਾ ਨਾ, ਹਜੇ ਵੀ ਟਲ ਜਾ, ਗੈਂਗ ਵਾਰ ਕਰਾਂਗੇ। ਚਲੋ ਚਲੋ, ਮੁੰਡੇ ਕਹਿੰਦੇ ਦੱਬਦੇ ਨਹੀਂ ਕਿੱਥੇ ਆ ਗਏ ਮੁੰਡੇ ਮੁੰਡੇ ਫੇਰ ਪਾਣੀ ਕਿਨਾਰੇ ਆ ਗਏ। ਕੈਨੇਡਾ ਸਾਲਾ ਹੈ ਕੀ, ਪਾਣੀ ਤਾਂ ਹੈਗਾ ਇੱਕ, ਪਾਣੀ ਕਰ ਜੰਮ ਕੇ ਬਸ ਪਹੁੰਚ ਗਏ ਨੇ ਮੁੰਡੇ। ਕਹਿੰਦੇ ਇਹ ਸਾਡੇ ਜਨ ਜੁਣ ਥੋੜੇ ਜਿਹੇ ਵੀਰ ਭਰਾ ਪਹੁੰਚੇ ਨੇ ਇੱਥੇ, ਤੇ ਨਾਲ ਜੇ ਮੇਰੇ ਵੀਰੇ ਤੁਹਾਨੂੰ ਬਲੌਗ ਪਸੰਦ ਆਉਂਦਾ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਹਜੇ ਅਸੀਂ ਸਲਾਹ ਕਰਾਂਗੇ ਕਿ ਪਾਣੇ ਨੈੱਟ 'ਤੇ ਕਿ ਨਹੀਂ, ਜੇ ਯੂਟਿਊਬ 'ਤੇ ਦੇਖਣ ਨੂੰ ਮਿਲਿਆ ਫਿਰ ਤਾਂ ਬਣਦਾ, ਫਿਰ ਤਾਂ ਲਾਈਕ ਸਬਸਕ੍ਰਾਈਬ ਬਣਦਾ। ਹੁਣ ਇੰਨੇ ਦੁਸ਼ਮਣਾਂ 'ਚ ਯਾਰ ਹੋਣੀ, ਇਕੱਲੇ ਫਿਰਦੇ ਨੇ ਦੱਬਦੇ ਨੇ। ਕਹਿੰਦੇ ਮੁੰਡੇ ਦਿਲ ਬਣਾਉਂਦੇ ਨੇ ਪਾਣੀ 'ਚ, ਹੈ ਭਾਜੀ ਬਣ ਗਿਆ ਮੁੰਡੇ ਏਦਾਂ ਵੀਰੇ। ਉਹ ਗਾੜੀ ਲੱਕੜ ਹੈ, ਗਾੜੀ ਥੋੜੀ ਮਿੱਟੀ। ਇਹ ਹੈਗਾ ਸਹਿਜ ਭਰਾ ਦਾ ਦਿਲ, ਤੋੜਤਾ ਕਿਸੇ ਕੱਲੇ ਕੱਲੇ ਨੂੰ ਵੱਢ ਕੇ ਜੱਗੇ ਜੱਟ ਹੋਣੀ ਫੇਰ ਮੁੜਨਗੇ ਵੀਰੇ। ਉਹ ਯਾਦ ਰੱਖਿਓ ਤਰੀਕ ਵੀ, ਅੱਜ ਮੁੜ ਚੱਲੇ ਆ, ਮੁੜ ਕੇ ਨਹੀਂ ਮੁੜਦੇ, ਮੁੜ ਕੇ ਤਾਂ ਮੁੜਾਂਗੇ। ਸਾਹਮਣੇ ਆਪਾਂ ਨੂੰ ਘੇਰਾ ਪਿਆ ਹੋਇਆ, ਨਹੀਂ ਦਬਣਾ ਨਹੀਂ, ਕਮਾਂਡੋਸ ਇਹ ਵੈਰੀ ਕੱਬੇ ਆ, ਇਹਨਾਂ ਤੋਂ ਵਿੱਚੋਂ ਨਾ ਆਰਾਮ ਨਾਲ ਲੰਘਣਾ ਪੈਣਾ, ਇਹਨਾਂ ਦੇ ਵਿੱਚੋਂ ਲੰਘਣਾ ਹੀ ਨਹੀਂ ਭਰਾ, ਸੈਟੋਂ ਹੀ ਲੰਘ ਲਓ। ਕਹਿੰਦੇ ਉਹ ਰਹਿਣ ਦੇ ਭਰਾ, ਇਹਨਾਂ ਨਾਲ ਨਾ ਪੰਗੇ ਲੈ, ਸਹਿਜ ਆ ਜਾ ਇੱਧਰ। ਯਾਰ ਵਲੌਗ ਪਾ ਦਾ, ਸੱਚੀ ਗੱਲ ਆ, ਬੜਾ ਘੈਂਟ ਬਣ ਰਿਹਾ। ਜਿਹੜਾ ਚਿਕਨ ਬਣਦਾ ਨਾ ਪਤਾ ਲੱਗਦਾ ਇਹਨਾਂ ਨੂੰ, ਫਿਰ ਬਾਏ ਹੁੰਦੇ ਸ਼ਾਮ ਨੂੰ ਕੁਕਰਾਂ 'ਚ ਪੈ ਜਾਣੇ ਸਰ। ਬਾਕੀ ਜਗ੍ਹਾ ਤੁਸੀਂ ਸਾਰੇ ਦੇਖ ਸਕਦੇ ਹੋ ਵੀਰੋ, ਅਤੇ ਗਲਫ ਵਾਲੀ ਜਗ੍ਹਾ ਤਾਂ ਇਹ ਹੈਗੀ ਆ ਕੈਨੇਡਾ 'ਚ, ਅਤੇ ਮੈਂ ਇੱਕ ਵਾਰੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਜ਼ਰੂਰ ਐਡਰੈਸ ਪਾ ਦੂੰਗਾ, ਅਤੇ ਮੇਰਾ ਵੀਰ ਭਰਾ ਕਿਸੇ ਨਿਆਣਾ ਹੋਇਆ ਅਤੇ ਆ ਜਾਓ। ਚੱਲੇ ਨੇ ਇੱਕ ਵਾਰ ਫਿਰ ਬੋਲੇ ਸੋਹਣੇ ਹਾਲ, ਸਤਿ ਸ਼੍ਰੀ ਅਕਾਲ। ਜਦੋਂ ਜਿਉਂ ਜਿਉਂ ਮੁੰਡੇ ਕਹਿੰਦੇ ਅੱਗੇ ਵੱਧਦੇ ਜਾ ਰਹੇ ਨੇ ਅਤੇ ਮਾਹੌਲ ਗਰਮ ਹੁੰਦਾ ਜਾ ਰਿਹਾ ਵੀਰਿਓ। ਪਹਿਲਾਂ ਅਸੀਂ ਸੀਗੇ ਕੱਚੇ ਰਾਹਾਂ 'ਤੇ, ਹੁਣ ਜਮਾਂ ਹੋਰ ਜ਼ਿਆਦਾ ਕੱਚੇ ਰਾਹ ਹੋ ਗਏ, ਹੁਣ ਤਾਂ ਬਚਿਆ ਹੀ ਕੁਛ ਨਹੀਂ, ਹੁਣ ਰਾਹ ਹੀ ਨਹੀਂ ਬਚਿਆ ਜੀ, ਘਾਹ ਹੀ ਘਾਹ। ਤੋਂ ਬੜਾ ਦੇਖ ਸੰਭਲ ਕੇ ਤੁਰਨਾ ਪਏਗਾ, ਸੱਪ ਸੁੱਪ ਦੀ ਉਰੇ ਗਰੰਟੀ ਕੋਈ ਨਹੀਂ, ਲੱਭ ਹੀ ਸਕਦੇ ਨਹੀਂ ਵੀ ਲੱਭ ਸਕਦੇ। ਇੱਥੇ ਜ਼ਿੰਦਗੀ ਦਾ ਸਕੂਨ ਹੈ, ਕਿਹੜਾ
ਜ਼ਿੰਦਗੀ ਦਾ ਇੱਕ ਅਸੂਲ ਹੈ ਸੋਹਣੀ ਸਹੇਲੀ ਸੇ ਧੋਖੇ ਅਕਸਰ ਹੀ ਸੋਹਣੇ ਨਾਲ ਨਾਲ ਆਉਂਦੇ ਆ ਕਾਲੇ ਹੁੰਦੇ ਆ ਹਾਂ ਸਾਡੇ ਤੇ ਨਹੀਂ ਆ ਨਾ ਹਾਂ ਅਸੀਂ ਜਲਦੇ ਗੋਰੇ ਆ ਬਾਕੀ ਦੂਜੀ ਗੱਲਾਂ ਦੀ ਗੱਲ ਪਿਆਰ ਕਰਨਾ ਤਾਂ ਹਮੇਸ਼ਾ ਦਿਲ ਦੇ ਕੇ ਕਰਿਓ ਖੂਬਸੂਰਤੀ ਨਾ ਦੇਖਿਓ ਬਿਲਕੁਲ ਵਾਹ ਬੰਦ ਹੋ ਗਿਆ ਮੈਨੂੰ ਲੱਗਦਾ ਮੁੜ ਚੱਲ ਲੱਗਦਾ ਬਈ ਅੱਗੇ ਆਪਾਂ ਜਾ ਰਹੇ ਹਾਂ ਬੀਅਰ ਗ੍ਰਿਲਸ ਬੀਅਰ ਹੋਰ ਕੀ ਬੀਅਰ ਗ੍ਰਿਲਸ ਮੁੜ ਚੱਲੀਏ ਜਾਣਾ ਪਏਗਾ ਬਈ ਹੈਂ ਜਾਣਾ ਪਏਗਾ ਮੂੰਹ ਮਾੜਾ ਜਿਹਾ ਲੁਕਾ ਲਿਓ ਕਿਉਂਕਿ ਆਪਾਂ ਹੋਰ ਜ਼ਿਆਦਾ ਜੰਗਲਾਂ 'ਚ ਡੂੰਘੇ ਜਾ ਰਹੇ ਹਾਂ ਜ਼ਿੰਦਗੀ ਆ ਸੋਹਣਾ ਹੱਸਦੇ ਰਹੋ ਵੱਸਦੇ ਰਹੋ ਉਹਨਾਂ 'ਚ ਰਹਿ ਕੇ ਕੋਈ ਫਾਇਦਾ ਨਹੀਂ ਬਿਲਕੁਲ ਕੋਈ ਫਾਇਦਾ ਨਹੀਂ ਕਹਿੰਦੇ ਚਾਰ ਦਿਨ ਰੋਵੋਗੇ ਚਾਰ ਦਿਨ ਦੁੱਖਾਂ 'ਚ ਆਉਂਗੇ ਪਰ ਹੱਸ ਕੇ ਕੱਢੋ ਐਟ ਦੀ ਐਂਡ ਮਰਨ ਤੋਂ ਪਹਿਲਾਂ ਹੱਸ ਕੇ ਜੀਓ ਹੱਸ ਕੇ ਟਾਈਮ ਕੱਢੋ ਜ਼ਿੰਦਗੀ ਦੇ ਰੰਗ ਮਾਣੋ ਬਹੁਤ ਸੋਹਣਾ ਤੁਹਾਨੂੰ ਜ਼ਿੰਦਗੀ ਸਮਝ ਲਓ ਅਸੀਂ ਕਿੰਨੇ ਜ਼ਿੰਦਗੀ ਦੇ ਐਕਸਪੀਰੀਅੰਸ ਲਈ ਬੈਠੇ ਹਾਂ ਜ਼ਿਆਦਾ ਡੂੰਘੇ ਆ ਗਏ ਡੂੰਘੀਆਂ ਗੱਲਾਂ ਕਰ ਰਹੇ ਨੇ ਮੁੰਡੇ ਹਾਂ ਹੁਣ ਇੰਨੇ ਡੂੰਘੇ ਆ ਚੁੱਕੇ ਆ ਜ਼ਿੰਦਗੀ 'ਚ ਕਿ ਬਸ ਸਾਰੀ ਕੱਢਦੇ ਫਿਰਦੇ ਆ ਵੀ ਕਿੱਥੇ ਆ ਗਏ ਕਿੱਥੇ ਆ ਗਏ ਕਦੇ ਹਾਲਾਤਾਂ ਤੋਂ ਡੋਲੇ ਨਹੀਂ ਚੁੱਪ ਰਹੇ ਹਾਂ ਬਸ ਬੋਲੇ ਨਹੀਂ ਕਦੇ ਦੇ ਭੇਤ ਦਲਾਂ ਦੇ ਖੋਲੇ ਨਹੀਂ ਬਸ ਹੱਸਦੇ ਰਹਿੰਦੇ ਹਾਂ ਹਾਂ ਤੇ ਮੱਛਰਾਂ ਨਾਲ ਕੱਟੀ ਜਾਂਦੇ ਹਾਂ ਭੈਣ ਮੱਛਰਾਂ ਤੋਂ ਬਚਦੇ ਹੋਏ ਮੁੰਡੇ ਕਹਿੰਦੇ ਔਖੇ ਸੌਖੇ ਕਹਿੰਦੇ ਚੜ੍ਹਾਈ 'ਤੇ ਪਹੁੰਚ ਚੁੱਕੇ ਨੇ ਵੀਰੇ ਉਹ ਅਤੇ ਹੋਪ ਕਰਦੇ ਹਾਂ ਕਿ ਇੱਕ ਸੋਹਣਾ ਵਿਊ ਮਿਲੂਗਾ ਅਤੇ ਇਹ ਤੋਂ ਬਾਅਦ ਵਾਪਸ ਵੀ ਜਾ ਸਕਦੇ ਹਾਂ ਦੇਖਦੇ ਹਾਂ ਪਲੈਨ ਜਿਸ ਹਿਸਾਬ ਨਾਲ ਬਣਾਉਂਦੇ ਹਾਂ ਕਿ ਕੀ ਬਣਦਾ ਆ ਇੰਨੀ ਦੂਰ ਤੱਕ ਮਿਹਨਤ ਕੀਤੀ ਆ ਸਿਰਫ ਤੁਹਾਡੇ ਲਈ ਫਿਰ ਉਹ ਕਹਿੰਦੇ ਤੁਹਾਡੇ ਵਾਸਤੇ ਇੰਨੀ ਮਿਹਨਤ ਕਰਕੇ ਇੰਨੀ ਦੂਰ ਤੱਕ ਪਹੁੰਚੇ ਹਾਂ ਸੋ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇੱਦਾਂ ਦੇ ਨਵੀਂ ਨਵੀਂ ਜਗ੍ਹਾਵਾਂ ਅਸੀਂ ਐਕਸਪਲੋਰ ਤਾਂ ਕਰਦੇ ਹੀ ਰਹਿਣਾ ਆਓ ਬੈਕ ਕੈਮਰਾ ਕਰਕੇ ਇੱਕ ਵਾਰੀ ਤੁਹਾਨੂੰ ਸੋਹਣਾ ਜਿਹਾ ਵਿਊ ਦਿਖਾਈਏ ਸ਼ਾਰਟਸ ਐਨੀਮੇਟਡ ਮੱਛਰ ਬਹੁਤ ਲੜ ਗਿਆ ਸੋਹਣ ਲੱਗੇ ਧੱਫੜ ਵੀ ਪਏ ਨੇ ਜਿਵੇਂ ਕਿ ਤੁਸੀਂ ਆਹ ਦੇਖ ਲਓ ਥੱਕ ਥਕਾ ਕੇ ਇੱਕ ਵਾਰੀ ਵਿਊ ਸੋਹਣਾ ਦੇਖ ਕੇ ਮੁੰਡੇ ਕਹਿੰਦੇ ਹੁਣ ਚੱਲੇ ਨੇ ਘਰਾਂ ਨੂੰ ਮੇਰੇ ਵੀਰੇ ਉਹ ਅਤੇ ਅੱਗੇ ਅੱਗੇ ਜੋ ਜੋ ਬਣਦਾ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਅਤੇ ਮਿਲਦੇ ਹਾਂ ਅੱਗੇ ਇੱਕ ਵਾਰੀ ਫੇਰ